मौला जो दी मुझे जिंदगी मौला करूं तेरी बंदगी मौला तू है नगमों की धुन मौला मेरी फरियाद सुन मौला जो डर तेरे आ गया मौला वो हर सुख पा गया मौला मैं बंदा हूँ तेरा मौला तू आका है मेरा जय मालका। पंजाब की धरती नूं मान मिलिया गुरुआ पीरां फकीरां की धरती होण दा, जिथे बहुत सारे धार्मिक ग्रंथां की रचना हुई, जिथे मानवता नूं सच दे रस्ते ते चलन दा मान मिलिया। जी हाँ, असी गल कर रहे हाँ पंजाब के उस खूबसूरत पिंड कांटिया शरीफ जिला होशियारपुर की, जिस दी धरती ते बने सरबसानिया दरबार की, जिथे अज भी उस रहमत भरे नज़ारियां नूं देखिया जा सकता है। हजूर शहनशाह सूफी फकीर नसीब शाह जी, जिन्हां ने हजूर गौंस आजम पीरां ने पीर चिती रहमत सदका इस सरबसांझा दरबार की शुरुआत की। इन्हां दी लोकां ते इन्नी रहमत हुई कि यह सूफी फकीर नसीब शाह जी तो मालिक जी के नाम से दुनिया से प्रसिद्ध हो गए। लोगों के भले और समुची मानवता का मार्गदर्शन करता है ये दरबार, जिसके गद्दी नशीन मालिक साहिब जोत जी इस गद्दी की परंपरा नूं अगे वधा रहे ने अते नाल नाल लोकां नूं सच दे रस्ते ते चलन की प्रेरणा अपने रूहानी सत्संग राही दे रहे ने। अज लखां लोक उन्हां दी रूहानी सत्संग नूं सुन के अते उन्हां दे दसे रस्ते ते चल के अपना जीवन सफल बना रहे ने। जय मालका। शुरू करदे हां उस दो जहान दे पालनहार दा नाम लैके जो सब ते बहुत ही रहमतां और बख्शिशां करने वाला है। अज 11वीं रोज़ दा पवित्र दिन है, इसलिए सब तो पहला आई हुई सारी संगत नूं अज दे इस 11वीं रोज़ दियां बहुत बहुत बधाइयां मुबारकां। और अज अगर इस पवित्र 11वीं रोज़ के दिन मालिक के चरणों च हाजरी लगाई रहे हो तो अज का यह सत्संग इस एक छोटे जे शब्द तो शुरू करांगे, जिस शब्द के अंदर यह जीवन के बारे दसिया गया है। की दसिया है कि जीवन तेरा खेत है। यह जीवन नूं एक खेत कहा गया है, वो खेत जिस विच किसान बीज बो के फसल पैदा करते हैं। हुण इस जीवन नूं खेत क्यों कहा गया, इहदा भी कारण है। सो की दसिया है, जीवन तेरा खेत है, मन बचन कर्म किसान। जीवन तेरा खेत है, मन बचन कर्म किसान, पाप पुन दो बीज है क्या बोना तू जान। कि ए तेरा जीवन एक खेत दी तरह है, क्योंकि ऐसी एक दिन बैठे हुए सी, इसी तरह वीरवार का दिन जी फरियाद वास्ते आए तो एक जीव ने आके बेनती की कि मालको फसल बीजन का टाइम आ गया, केड़ा बीज बोवा। जिसलिए उन्हें बीज की गल की, क्योंकि बोण नूं बहुत कुछ हुंदा है, कोई इंसान आलूआं दी फसल बोंदा है, कोई गेहूं, कोई मक्की, कोई गन्ने, कोई कुछ। सो बीजन नूं बहुत कुछ है। सो उसने पूछया मालको केड़ा बीज बोवा। जिसले उसने यह सवाल किया तो एक पल वास्ते उहदा सवाल रूहानियत नाल जुड़ गया। जरा ध्यान देना, साडी सुरती उस मालिक की तरफ चली गई कि काश जिस तरह यह फसल बारे पुछता है, इसी तरह जिंदगी बारे भी थोड़ा जा पुछे कि मालको ये जीवन भी एक खेती की तरह है, तुसी दसो ये च केड़ा बीज बोवा ताकि मैनू लाभ हो सके, ताकि मैनू फायदा हो सके। क्योंकि दुनियावी लाभ तो असी सारे ही देखते हाँ कि केड़ी फसल बीजांगे सानू फायदा होएगा,
ਕਿਹੜੀ ਫਸਲ ਬੀਜ ਦਿੱਤੀ ਤਾਂ ਸਾਨੂੰ ਨੁਕਸਾਨ ਹੋ ਜਾਏਗਾ, ਉਹਦੇ ਬਾਰੇ ਤਾਂ ਅਸੀਂ ਬਹੁਤ ਵਿਚਾਰ ਕਰਦੇ ਹਾਂ, ਬਹੁਤ ਸੋਚਦੇ ਹਾਂ, ਕਿਉਂਕਿ ਪਤਾ ਹੈ ਕਿ ਜੋ ਬੀਜ ਬੋਣਾ ਹੈ ਖੇਤ ਦੇ ਅੰਦਰ ਉਹੀ ਫਸਲ ਸਾਨੂੰ ਵੱਢਣੀ ਵੀ ਪੈਣੀ ਹੈ, ਉਹੀ ਫਸਲ ਸਾਨੂੰ ਮਿਲਣੀ ਵੀ ਹੈ। ਤਾਂ ਫਿਰ ਉਸਲੇ ਧਿਆਨ ਗਿਆ ਕਿ ਤੇਰੀ ਜ਼ਿੰਦਗੀ ਵੀ ਤਾਂ ਇੱਕ ਖੇਤੀ ਦੀ ਤਰ੍ਹਾਂ ਹੀ ਹੈ, ਥੋੜ੍ਹਾ ਉਹਦਾ ਵੀ ਵਿਚਾਰ ਕਰ, ਕਿਉਂਕਿ ਇਸ ਜੀਵਨ ਦੀ ਖੇਤੀ 'ਚ ਜੈਸਾ ਤੂੰ ਕਰਮਾਂ ਦਾ ਬੀਜ ਬੋਣਾ ਹੈ ਫਿਰ ਤੈਨੂੰ ਫਸਲ ਵੀ ਵੈਸੀ ਹੀ ਕੱਟਣੀ ਪੈਣੀ ਹੈ। ਇਸ ਲਈ ਉਸਨੂੰ ਤਾਂ ਅਸੀਂ ਕਿਹਾ ਕਿ ਇਹ ਨਾ ਪੁੱਛ ਕਿ ਬੀਜ ਕਿਹੜਾ ਬੋਵਾਂ, ਇਹ ਦੇਖ ਕੇ ਇਸ ਲਈ ਸਮਾਂ ਕਿਹੜਾ ਹੈ, ਕਿਉਂਕਿ ਹਰੇਕ ਫਸਲ ਦਾ ਇੱਕ ਸੀਜ਼ਨ ਹੈ, ਇੱਕ ਸਮਾਂ ਹੈ। ਜਦੋਂ ਗੇਹੂੰ ਬੀਜਣ ਦਾ ਵਕਤ ਹੈ ਉਦੋਂ ਗੇਹੂੰ ਹੀ ਬੀਜ ਸਕਦੇ ਹਾਂ, ਉਦੋਂ ਮੱਕੀ ਨਹੀਂ ਬੀਜ ਸਕਦੇ, ਤਾਂ ਜਦੋਂ ਮੱਕੀ ਦਾ ਸਮਾਂ ਹੈ ਉਦੋਂ ਮੱਕੀ ਬੀਜ ਸਕਦੇ ਹਾਂ। ਹਾਂ, ਉਹਦਾ ਨਾਮ ਲੈ ਕੇ ਬੀਜ, ਉਹਨੂੰ ਯਾਦ ਕਰਦਾ ਬੀਜ, ਉਹਦਾ ਸਿਮਰਨ ਕਰਦਾ ਬੀਜ, ਕਿਉਂਕਿ ਉਹਦਾ ਸਿਮਰਨ ਕਰਦੇ ਹਾਂ ਜੋ ਅਸੀਂ ਕਰਦੇ ਹਾਂ ਉਹ 'ਚ ਬਰਕਤ ਹੁੰਦੀ ਹੈ, ਉਹਦੇ 'ਚ ਰਹਿਮਤ ਹੁੰਦੀ ਹੈ। ਜੇ ਤੁਸੀਂ ਇੱਕ ਰੋਟੀ ਦੀ ਛੋਟੀ ਜਿਹੀ ਬੁਰਕੀ ਵੀ ਆਪਣੇ ਮਾਲਿਕ ਦਾ ਨਾਮ ਲੈ ਕੇ ਖਾਂਦੇ ਹੋ ਨਾ, ਤਾਂ ਉਹ ਛੋਟੀ ਜਿਹੀ ਬੁਰਕੀ 'ਚ ਵੀ ਬਰਕਤ ਹੋ ਜਾਂਦੀ ਹੈ। ਤਾਂ ਜੇ ਉਹ ਛੋਟੀ ਜਿਹੀ ਬੁਰਕੀ ਤੁਸੀਂ ਝਗੜੇ ਕਰਦੇ ਹਾਂ, ਕਿਸੇ ਦੀ ਨਿੰਦਿਆ ਕਰਦੇ ਹਾਂ, ਕਿਸੇ ਨੂੰ ਗਾਲੀ ਦਿੰਦੇ ਹਾਂ, ਕਿਸੇ ਨੂੰ ਬੁਰਾ ਬੋਲਦੇ ਹਾਂ, ਖਾ ਲਵੋ, ਤਾਂ ਉਹ ਰੋਟੀ ਤੁਹਾਡੇ ਵਾਸਤੇ ਜ਼ਹਿਰ ਬਣ ਗਈ, ਕਿਉਂਕਿ ਉਹ ਰੋਟੀ ਦੀ ਬੁਰਕੀ ਨਹੀਂ ਤੁਸੀਂ ਖਾ ਰਹੇ, ਫਿਰ ਜੋ ਤੁਹਾਡੀ ਜ਼ੁਬਾਨ ਤੋਂ ਨਿੰਦਿਆ ਨਿਕਲ ਰਹੀ ਹੈ, ਜੋ ਤੁਹਾਡੀ ਜ਼ੁਬਾਨ 'ਤੇ ਬੁਰਾਈ ਦੇ ਸ਼ਬਦ ਬੈਠੇ ਹੋਏ ਹੈ, ਬੁਰਾ ਬੋਲਦੇ ਆ ਜੋ ਤੁਸੀਂ ਖਾ ਰਹੇ ਹੋ, ਉਹ ਤਾਂ ਤੁਹਾਡੇ ਜੀਵਨ ਵਾਸਤੇ ਜ਼ਹਿਰ ਹੈ ਜੋ ਤੁਹਾਡੇ ਜੀਵਨ 'ਤੇ ਬੁਰਾ ਪ੍ਰਭਾਵ ਪਾਏਗਾ। ਪਰ ਅਗਰ ਤੁਸੀਂ ਪ੍ਰਭੂ ਦਾ ਸਿਮਰਨ ਕਰਦੇ ਆ, ਭੋਜਨ ਕਰਦੇ ਹੋ, ਉਹਨੂੰ ਯਾਦ ਕਰਦੇ ਆ, ਪਾਣੀ ਦਾ ਘੁੱਟ ਪੀਂਦੇ ਹੋ, ਤਾਂ ਉਹ ਪਾਣੀ ਵੀ ਅੰਮ੍ਰਿਤ ਬਣ ਜਾਂਦਾ ਹੈ, ਤੁਹਾਡੇ ਅੰਦਰ ਦੇ ਕਈ ਰੋਗ ਉਹਦੇ ਨਾਲ ਦੂਰ ਹੋ ਜਾਂਦੇ ਹੈ, ਕਈ ਬਿਮਾਰੀਆਂ ਕੱਟੀਆਂ ਜਾਂਦੀਆਂ ਹੈ। ਇਸ ਲਈ ਅੱਜ ਦੇ ਸਮੇਂ 'ਚ ਅਗਰ ਤੁਸੀਂ ਗੌਰ ਨਾਲ ਦੇਖੋ ਕਿ ਅੱਜ ਬੰਦਾ ਕਹਿੰਦਾ ਹੈ ਕਿ ਮੈਨੂੰ ਭੋਜਨ ਕਰਦਾ ਹਾਂ, ਕਦੀ ਆਹ ਬਿਮਾਰੀ ਹੋ ਜਾਂਦੀ, ਕਦੀ ਉਹ ਬਿਮਾਰੀ ਹੋ ਜਾਂਦੀ ਹੈ, ਔਰ ਸ਼ੂਗਰ ਦੀ ਬਿਮਾਰੀ ਤਾਂ ਆਮ ਹੈ। ਜਦੋਂ ਸ਼ੂਗਰ ਦੀ ਬਿਮਾਰੀ ਬਾਰੇ ਸੋਚੀਦਾ ਹੈ ਤਾਂ ਸਾਡੇ ਮਨ 'ਚ ਇੱਕ ਗੱਲ ਆ ਜਾਂਦੀ ਹੈ, ਕਮਾਲ ਦੀ ਗੱਲ ਹੈ, ਜ਼ਹਿਰ ਤਾਂ ਵਿਚਾਰਾ ਐਵੇਂ ਬਦਨਾਮ ਹੈ, ਜ਼ਿਆਦਾ ਤਾਂ ਲੋਕ ਸ਼ੂਗਰ ਨਾ ਮਰਦੇ, ਜ਼ਹਿਰ ਨੂੰ ਤਾਂ ਐਵੇਂ ਬਦਨਾਮ ਕੀਤਾ ਹੋਇਆ ਹੈ ਕਿ ਜ਼ਹਿਰ ਪੀ ਕੇ ਬੰਦਾ ਮਰਦਾ ਹੈ। ਪਰ ਅਗਰ ਡਾਕਟਰਾਂ ਦੇ ਹਿਸਾਬ ਲਾਏ ਜਾਣ, ਅੰਕੜੇ ਦੇਖੇ ਜਾਣ, ਤਾਂ ਸ਼ੂਗਰ ਨਾਲ ਮਰਨ ਵਾਲਿਆਂ ਦੀ ਸੰਖਿਆ ਜ਼ਿਆਦਾ ਹੈ, ਮਿੱਠੇ ਨਾ ਮਰ ਗਏ। ਸੋ ਕਹਿਣ ਦਾ ਮਤਲਬ ਕਿ ਇਹ ਜੀਵਨ ਜੋ ਪ੍ਰਭੂ ਨੇ ਸਾਨੂੰ ਦਿੱਤਾ ਹੈ, ਕਈ ਵਾਰਾਂ ਜਿਹਨੂੰ ਅਸੀਂ ਕੜਵਾ ਸਮਝਦੇ ਹਾਂ ਉਹ ਸਾਡੇ ਵਾਸਤੇ ਲਾਭਦਾਇਕ ਹੋ ਜਾਂਦਾ ਹੈ, ਤਾਂ ਜਿਹਨੂੰ ਅਸੀਂ ਮਿੱਠਾ ਸਮਝਦੇ ਹਾਂ ਕਿ ਇਹ ਸਾਨੂੰ ਫਾਇਦਾ ਦੇਵੇਗਾ, ਉਹ ਸਾਡੇ ਵਾਸਤੇ ਜਾਨਲੇਵਾ ਹੋ ਸਕਦਾ ਹੈ। ਇਸੇ ਤਰ੍ਹਾਂ ਅਗਰ ਕੋਈ ਨੇਕੀ ਕਰਨੀ ਹੋਵੇ, ਅਗਰ ਬੰਦੇ ਨੇ ਸੇਵਾ ਕਰਨੀ ਹੋਵੇ, ਸਿਮਰਨ ਕਰਨਾ ਹੋਵੇ, ਕਿਤੇ ਦਾਨ ਕਰਨਾ ਹੋਵੇ, ਤਾਂ ਉਹ ਕੜਵਾ ਲੱਗਦਾ ਹੈ, ਕਿਉਂਕਿ ਸਿਮਰਨ ਕਰਨਾ, ਕਿਤੇ ਸੇਵਾ ਕਰਨੀ ਬੜਾ ਔਖਾ ਲੱਗਦਾ ਹੈ ਕਿ ਕਿੱਦਾਂ ਕਰੀਏ। ਪਰ ਇਹ ਬੰਦਾ ਭੁੱਲ ਜਾਂਦਾ ਹੈ ਕਿ ਉਹ ਚੀਜ਼ ਜੋ ਸਿਮਰਨ, ਸੇਵਾ, ਨੇਕੀ ਕਰਨੀ ਔਖੀ ਲੱਗਦੀ ਹੈ, ਉਹੀ ਚੀਜ਼ ਕਈ ਵਾਰ ਸਾਡੇ ਜੀਵਨ 'ਚ ਖੁਸ਼ੀਆਂ ਲਿਆਉਣ ਦਾ ਕਾਰਨ ਬਣ ਜਾਂਦੀ ਹੈ। ਤਾਂ ਅਸੀਂ ਨਸ਼ੇ ਵੱਲ ਦੌੜਦੇ ਹਾਂ, ਵਿਸ਼ੇ ਵਿਕਾਰਾਂ ਵੱਲ ਦੌੜਦੇ ਹਾਂ, ਬੁਰਾਈਆਂ ਵੱਲ ਦੌੜਦੇ ਹਾਂ, ਉਹ ਕਰਨ ਦਾ ਮਜ਼ਾ ਤਾਂ ਬੜਾ ਆਉਂਦਾ ਹੈ ਪਰ ਉਹ ਚੀਜ਼ ਸਾਡੇ ਜੀਵਨ ਨੂੰ ਤਬਾਹ ਕਰ ਦਿੰਦੀ ਹੈ। ਇਸ ਲਈ ਕਹਿੰਦੇ ਨਸ਼ਿਆਂ ਤੋਂ ਬਚੋ, ਕਿਉਂਕਿ ਕਈ ਵਾਰ ਅਸੀਂ ਇਹ ਵੀ ਦੇਖਦੇ ਹਾਂ, ਕਈ ਵਾਰ ਬੈਠੇ ਬੈਠੇ ਵਿਚਾਰ ਆ ਜਾਂਦੇ, ਇਹ ਵੀ ਦੇਖਦੇ ਹਾਂ ਕਿ ਬੰਦਾ ਦੁਕਾਨ ਬਣਾਉਣ ਲੱਗਿਆ, ਮਕਾਨ ਬਣਾਉਣ ਲੱਗਿਆ, ਕਿਸੇ ਨਕਸ਼ੇਕਾਰ ਕੋਲ ਜਾਂਦਾ ਹੈ ਕਿ ਭਾਈ ਵਾਸਤੂ ਦੇ ਹਿਸਾਬ ਨਾਲ ਦੁਕਾਨ ਬਣਾਈ ਤਾਂ ਕਿ ਗਾਹਕ ਜ਼ਿਆਦਾ ਆਉਣ, ਕਿਉਂਕਿ ਇਹ ਵੀ ਪੰਡਿਤਾਂ ਪੁਰੋਹਿਤਾਂ ਨੇ ਬੜਾ ਭੁਲੇਖਾ ਪਾਇਆ ਹੈ ਸਾਨੂੰ, ਬੜਾ ਭਰਮ 'ਚ ਪਾਇਆ ਹੈ ਕਿ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਮਕਾਨ ਬਣਾ, ਵਾਸਤੂ ਦੇ ਹਿਸਾਬ ਨਾਲ ਤੇਰੀ ਕਿਚਨ ਹੋਣੀ ਚਾਹੀਦੀ ਹੈ, ਤੇਰਾ ਬੈਡਰੂਮ ਹੋਣਾ ਚਾਹੀਦਾ ਹੈ, ਤੇਰਾ ਇਹ ਹੋਣਾ ਚਾਹੀਦਾ, ਵੋ ਹੋਣਾ ਚਾਹੀਦਾ, ਬੜਾ ਚੱਕਰ ਪਾ ਦਿੰਦੇ। ਹੁਣ ਇੱਕ ਬੰਦਾ ਜਾਂਦਾ ਹੈ ਕਿ ਦੁਕਾਨ ਨਹੀਂ ਚੱਲਦੀ, ਹਾਂ ਵੀ ਤੇਰੀ ਵਾਸਤੂ ਗਲਤ ਹੈ, ਤੂੰ ਦੁਕਾਨ ਦੀ ਦਿਸ਼ਾ ਗਲਤ ਹੈ, ਫਿਰ ਹੁਣ ਗੌਰ ਕਰਨਾ, ਇਹ ਸਿਰਫ ਮਨ ਦੇ ਭਰਮ ਹੈ। ਉਹ ਅਸੀਂ ਕਦੀ ਬੈਠ ਕੇ ਵਿਚਾਰ ਕਰੀਦਾ ਹੈ ਕਿ ਤੁਸੀਂ ਕਈ ਵਾਰ ਕਹਿ ਦਿੰਦੇ ਹੋ ਦੁਕਾਨ ਦੀ ਦਿਸ਼ਾ ਸਹੀ ਨਹੀਂ ਹੈ ਤਾਂ ਦੁਕਾਨ 'ਚ ਗਾਹਕ ਨਹੀਂ ਆਉਂਦੇ, ਉਹ ਠੇਕੇ ਜਿਹੜੇ ਸ਼ਰਾਬ ਦੇ ਠੇਕੇ ਹੈ ਉਹ ਪਤਾ ਨਹੀਂ ਕਿੱਦਾਂ ਦੀ ਵਸਤੂ ਬਣਾਉਂਦੇ ਹੈ, ਕਿੱਦਾਂ ਦੀ ਦੁਕਾਨ ਬਣਾਉਂਦੇ, ਜਿੱਥੇ ਮਰਜ਼ੀ ਖੋਖਾ ਰੱਖ ਕੇ ਬਹਿ ਜਾਣ ਉੱਥੇ ਸਦਾ ਭੀੜ ਹੀ ਰਹਿੰਦੀ ਹੈ, ਉੱਥੇ ਨਹੀਂ ਕਦੀ ਕੋਈ ਕਹਿੰਦਾ ਕਿ ਤੁਹਾਡਾ ਦਿਸ਼ਾ ਗਲਤ ਹੈ, ਤੁਹਾਡੀ ਜਗ੍ਹਾ ਗਲਤ ਹੈ। ਉਹ ਕਿਸੇ ਨਾਲੇ ਦੇ ਲਾਗੇ ਵੀ ਚਾਰ ਪੱਤਰੀਆਂ ਖੜੀਆਂ ਕਰਕੇ ਸ਼ਰਾਬ ਦੀਆਂ ਬੋਤਲਾਂ ਰੱਖ ਦੇਣ ਤਾਂ ਉੱਥੇ ਦਿਨ ਰਾਤ ਭੀੜ ਹੀ ਰਹਿੰਦੀ ਹੈ, ਕੀ ਉਹਨਾਂ ਨੂੰ ਫਰਕ ਪੈਂਦਾ ਕੋਈ ਵਸਤੂ ਦੇ ਨਾਲ ਕਿ ਤੇਰੀ ਦੁਕਾਨ ਦੀ ਦਿਸ਼ਾ ਕਿੱਧਰ ਹੈ। ਸੋ ਕਹਿਣ ਦਾ ਮਤਲਬ ਕੀ ਹੈ, ਇੱਥੋਂ ਅਗਰ ਦੇਖਿਆ ਜਾਵੇ ਤਾਂ ਗੱਲ ਹੈ ਕਿ ਸੱਚੇ ਕੋਈ ਨਾ ਪੁੱਛਤਾ ਝੂਠੇ ਜਗ ਪਤਿਆਏ,
ਕਿ ਜਿੱਥੇ ਸੱਚ ਦੀ ਗੱਲ ਆਉਂਦੀ ਹੈ, ਸਿਮਰਨ ਦੀ ਗੱਲ ਆਉਂਦੀ ਹੈ, ਪ੍ਰਭੂ ਦੇ ਨਾਮ ਦੀ ਗੱਲ ਆਉਂਦੀ ਹੈ, ਉੱਥੇ ਚੰਦ ਜੀ ਬੈਠੇ ਹੋਣਗੇ। ਤਾਂ ਜਿੱਥੇ ਝੂਠ ਹੁੰਦਾ ਹੈ, ਜਿੱਥੇ ਫਰੇਬ ਹੁੰਦਾ ਹੈ, ਜਿੱਥੇ ਵਹਿਮਾਂ ਭਰਮਾਂ 'ਚ ਪਾਇਆ ਜਾਂਦਾ ਹੈ, ਜਿੱਥੇ ਇਨਸਾਨ ਨੂੰ ਦੁਨੀਆਂ ਦੇ ਰੰਗ 'ਚ ਰੰਗਿਆ ਜਾਂਦਾ ਹੈ, ਉੱਥੇ ਲੱਖਾਂ ਦੀ ਭੀੜ ਹੋ ਜਾਂਦੀ ਹੈ। ਹੁਣ ਕਿਤੇ ਸਤਸੰਗ ਹੋਵੇ ਤਾਂ ਤੁਸੀਂ ਦੇਖ ਲੈਣਾ, ਕਿਤੇ ਸਤਸੰਗ ਹੋਵੇ ਤਾਂ ਚੰਦ ਸਤਸੰਗ ਪ੍ਰੇਮੀ ਹੋਣਗੇ, ਪਰ ਪਤਾ ਲੱਗ ਜਾਵੇ ਨਾ ਫਲਾਨੀ ਜਗ੍ਹਾ ਉਹ ਫਲਾਨਾ ਗਾਇਕ ਆ ਰਿਹਾ ਹੈ, ਨਾਲ ਡਾਂਸਰਾਂ ਵੀ ਆ ਰਹੀਆਂ ਹੈ, ਤਾਂ ਉੱਥੇ ਭੀੜ ਲੱਖਾਂ ਦੀ ਹੋ ਜਾਂਦੀ ਹੈ। ਡਾਂਸ ਦੇਖਣ ਨੂੰ ਸਾਰੇ ਹੀ ਹੈ, ਉਹ ਅਸੀਂ ਕਹਿੰਦੇ ਡਾਂਸ ਦੇਖਣਾ ਹੈ ਤਾਂ ਆਪਣੇ ਅੰਦਰ ਦੇਖੋ, ਕਿਉਂਕਿ ਤੁਹਾਡੇ ਅੰਦਰ ਵੀ ਉਹ ਪ੍ਰਭੂ ਦਾ ਨ੍ਰਿਤਿਆ ਚੱਲ ਰਿਹਾ ਹੈ, ਤੁਹਾਡੇ ਅੰਦਰ ਵੀ ਪਰਮਾਤਮਾ ਦਾ ਨਾਚ ਚੱਲ ਰਿਹਾ ਹੈ। ਬਾਹਰਲੇ ਨਾਚ ਦੇਖਣ ਦਾ ਕੀ ਫਾਇਦਾ ਅਗਰ ਆਪਣੇ ਉਹ ਅੰਦਰ ਜੋ ਕੁਦਰਤ ਨਾਚ ਨਚਾ ਰਹੀ ਹੈ ਅਗਰ ਉਹੀ ਨਾ ਦੇਖਿਆ। ਬਾਹਰਲੀ ਸੁੰਦਰਤਾ ਦੇਖਣ ਦਾ ਕੀ ਫਾਇਦਾ ਅਗਰ ਆਪਣੇ ਅੰਦਰਲੀ ਉਹ ਪ੍ਰਭੂ ਦੀ ਸੁੰਦਰਤਾ ਨੂੰ ਨਾ ਦੇਖਿਆ ਜੋ ਸਭ ਦਾ ਦਾਤਾ ਹੈ। ਇਸ ਲਈ ਜੇ ਇਨਸਾਨ ਵਿਚਾਰ ਕਰੇ ਕਿ ਵਸਤੂ ਦੇ ਹਿਸਾਬ ਨਾਲ ਘਰ 'ਚ ਖੁਸ਼ੀਆਂ ਆਉਂਦੀਆਂ ਹੈ, ਤਾਂ ਫਿਰ ਅਸੀਂ ਕਹਾਂਗੇ ਠੇਕਿਆਂ 'ਤੇ ਭੀੜ ਕਿੱਦਾਂ ਹੈ। ਇਹ ਸਿਰਫ ਇਨਸਾਨ ਦੀ ਇੱਕ ਸਮਝ ਹੈ, ਇੱਕ ਸੋਚ ਹੈ ਕਿ ਇਨਸਾਨ ਦੇ ਮਨ ਨੂੰ ਜਿੱਧਰ ਮਰਜ਼ੀ ਮੋੜ ਦਿੱਤਾ ਜਾਵੇ, ਪਰ ਅਸੀਂ ਤੁਹਾਨੂੰ ਇਹ ਤਾਂ ਦੱਸ ਰਹੇ ਹਾਂ ਕਿ ਤੁਸੀਂ ਕਦੀ ਇਹਨਾਂ ਚੱਕਰਾਂ 'ਚ ਨਾ ਪਵੋ, ਕਿਉਂਕਿ ਸਭ ਤੋਂ ਬੜਾ ਤਾਂ ਉਸ ਮਾਲਿਕ ਦਾ ਨਾਮ ਹੈ। ਜਿਹਨੇ ਉਸ ਨਾਮ ਨੂੰ ਪਕੜ ਲਿਆ ਉਹਨੂੰ ਹੋਰ ਸੋਚਾਂ 'ਚ ਵਹਿਮਾਂ ਭਰਮਾਂ 'ਚ ਪੈਣ ਦੀ ਕੋਈ ਜ਼ਰੂਰਤ ਨਹੀਂ ਹੈ। ਕਿਉਂਕਿ ਅਗਰ ਦੇਸ਼ ਦਾ ਹਾਲ ਦੇਖਿਆ ਜਾਵੇ ਤਾਂ ਹਾਲ ਕੀ ਹੈ ਅੱਜ, ਜ਼ਰਾ ਥੋੜ੍ਹਾ ਦੱਸਣਾ ਚਾਹੁੰਦੇ ਹਾਂ ਅਸੀਂ ਕਿ ਹੁਣ ਕਿਸਾਨ ਦੀ ਗੱਲ ਚੱਲ ਰਹੀ ਹੈ ਕਿ ਜੀਵਨ ਤੇਰਾ ਖੇਤ ਹੈ ਮਨ ਵਚਨ ਕਰਮ ਕਿਸਾਨ। ਤਾਂ ਕਿਸਾਨਾਂ ਤੋਂ ਸਾਨੂੰ ਇੱਕ ਗੱਲ ਯਾਦ ਆ ਗਈ, ਜ਼ਰਾ ਧਿਆਨ ਦੇਣਾ, ਕਿ ਸ਼ਰਾਬ ਤੋਂ ਬਿਨਾਂ ਅਸੀਂ ਜੀ ਸਕਦੇ ਹਾਂ, ਸਾਰੇ ਜੀ ਸਕਦੇ ਹਾਂ, ਸ਼ਰਾਬ ਤੋਂ ਬਿਨਾਂ ਅਸੀਂ ਸਾਰੇ ਜੀ ਸਕਦੇ ਹਾਂ, ਪਰ ਫਿਰ ਵੀ ਸ਼ਰਾਬ ਬਣਾਉਣ ਵਾਲੇ ਅਰਬਾਂਪਤੀ ਹੈ। ਜ਼ਰਾ ਗੌਰ ਕਰਨਾ, ਸ਼ਰਾਬ ਵੇਚਣ ਵਾਲੇ, ਸ਼ਰਾਬ ਬਣਾਉਣ ਵਾਲੇ, ਫੈਕਟਰੀਆਂ ਬਣਾਉਣ ਵਾਲੇ ਸ਼ਰਾਬ ਦੀਆਂ ਉਹ ਅਰਬਾਂਪਤੀ ਹੈ। ਮੋਬਾਈਲ ਤੋਂ ਬਿਨਾਂ ਅਸੀਂ ਜੀ ਸਕਦੇ ਹਾਂ, ਪਰ ਫਿਰ ਵੀ ਮੋਬਾਈਲ ਵੇਚਣ ਵਾਲੇ ਬਣਾਉਣ ਵਾਲੇ ਅਰਬਾਂਪਤੀ ਹੈ। ਸਿਗਰਟ ਤੋਂ ਬਿਨਾਂ, ਬੀੜੀ ਤੋਂ ਬਿਨਾਂ ਅਸੀਂ ਜੀ ਸਕਦੇ ਹਾਂ, ਫਿਰ ਵੀ ਬੀੜੀਆਂ ਬਣਾਉਣ ਵਾਲੇ, ਸਿਗਰਟਾਂ ਬਣਾਉਣ ਵਾਲੇ ਅਰਬਾਂਪਤੀ ਹੈ। ਅੰਨ ਤੋਂ ਬਿਨਾਂ ਅਸੀਂ ਜੀ ਨਹੀਂ ਸਕਦੇ, ਪਰ ਫਿਰ ਵੀ ਕਿਸਾਨ ਵਿਚਾਰਾ ਗਰੀਬ ਹੈ। ਜ਼ਰਾ ਸੋਚੋ ਅੱਜ ਕਿੱਥੇ ਸਾਡੀ ਹਾਲਤ ਪਹੁੰਚੀ ਹੋਈ ਹੈ। ਜਿਹੜੀ ਚੀਜ਼ ਤੋਂ ਬਿਨਾਂ ਅਸੀਂ ਜੀ ਨਹੀਂ ਸਕਦੇ, ਉਹਨੂੰ ਪੈਦਾ ਕਰਨ ਵਾਲਾ ਵਿਚਾਰਾ ਆਤਮ ਹੱਤਿਆ ਕਰ ਰਿਹਾ ਹੈ, ਖੁਦਕੁਸ਼ੀ ਕਰ ਰਿਹਾ ਹੈ, ਕਰਜ਼ਿਆਂ ਦੇ ਬੋਝ ਥੱਲੇ ਦਬਿਆ ਹੈ। ਤਾਂ ਜਿਹੜੀਆਂ ਚੀਜ਼ਾਂ ਸਾਡੇ ਜੀਵਨ ਨੂੰ ਬਰਬਾਦ ਕਰ ਰਹੀਆਂ, ਉਹ ਬਣਾ ਕੇ ਵੇਚਣ ਵਾਲੇ ਅਰਬਾਂਪਤੀ। ਅੱਜ ਕਹਿਣ ਦਾ ਮਤਲਬ ਕੀ ਹੈ ਕਿ ਅੱਜ ਵਕਤ ਹੈ ਕਿ ਅਸੀਂ ਜਾਗੀਏ, ਥੋੜ੍ਹਾ ਹੋਸ਼ ਵਿੱਚ ਆਈਏ, ਨਸ਼ਿਆਂ ਦਾ ਤਿਆਗ ਕਰੀਏ, ਬੁਰਾਈਆਂ ਦਾ ਤਿਆਗ ਕਰੀਏ ਔਰ ਸੱਚ ਨੂੰ ਪਕੜੀਏ। ਇਸ ਲਈ ਇੱਥੇ ਹੁਣ ਆ ਜਾਈਏ ਆਪਣੇ ਜੀਵਨ ਦੀ ਤਰਫ ਕਿ ਸਾਡਾ ਇਹ ਜੀਵਨ, ਇਹਨੂੰ ਖੇਤ ਕਿਉਂ ਕਿਹਾ ਗਿਆ ਹੈ। ਜ਼ਰਾ ਹੁਣ ਗੌਰ ਕਰਨਾ ਕਿ ਜੀਵਨ ਤੇਰਾ ਖੇਤ ਹੈ ਮਨ ਬਚਨ ਕਰਮ ਕਿਸਾਨ, ਕਿ ਤੇਰੀ ਇਹ ਜ਼ਿੰਦਗੀ, ਤੇਰਾ ਇਹ ਜੀਵਨ ਇੱਕ ਖੇਤ ਦੀ ਤਰ੍ਹਾਂ ਹੈ, ਔਰ ਇਹ ਖੇਤ ਵਿੱਚ ਬੀਜ ਬੋਣ ਵਾਲੇ ਉਹ ਕਿਸਾਨ ਕਿਹੜੇ ਹੈ? ਇੱਕ ਤੇਰਾ ਮਨ, ਤੇਰੇ ਵਚਨ, ਤੇਰੇ ਕਰਮ, ਇਹ ਖੇਤ ਦੇ ਵਿੱਚ ਕਿਸਾਨ ਦਾ ਕੰਮ ਕਰਦੇ ਹੈ। ਜਿਸ ਤਰ੍ਹਾਂ ਖੇਤ ਇਕੱਲਾ ਕੁਛ ਨਹੀਂ ਕਰ ਸਕਦਾ, ਉਹ ਕਿਸਾਨ ਜਿੱਦਾਂ ਦਾ ਬੀਜ ਉਹਦੇ 'ਚ ਪਾਏਗਾ, ਖੇਤ ਨੇ ਉਹੀ ਫਸਲ ਸਾਨੂੰ ਦੇ ਦੇਣੀ ਹੈ। ਉਹ 'ਚ ਖੇਤ ਦਾ ਕੋਈ ਦੋਸ਼ ਨਹੀਂ ਹੈ, ਉਹਦੇ 'ਚ ਖੇਤ ਦਾ ਕੋਈ ਦੋਸ਼ ਨਹੀਂ ਹੈ, ਉਹ ਦੋਸ਼ ਹੁੰਦਾ ਖੇਤ ਫਸਲ ਨੂੰ ਬੀਜਣ ਵਾਲੇ ਕਿਸਾਨ ਦਾ, ਕਿ ਕਿਸਾਨ ਅੱਛਾ ਬੀਜ ਰਿਹਾ, ਬੁਰਾ ਬੀਜ ਰਿਹਾ ਹੈ, ਕੀ ਬੀਜ ਰਿਹਾ ਹੈ, ਇਹ ਜ਼ਿੰਮੇਵਾਰੀ ਕਿਸਾਨ ਦੀ ਹੁੰਦੀ ਹੈ। ਇਨਸਾਨ ਕਹਿ ਦਿੰਦਾ ਹੈ ਕਿ ਮੇਰੇ ਜੀਵਨ 'ਚ ਬੜੇ ਦੁੱਖ ਹੈ, ਮੈਨੂੰ ਨਹੀਂ ਇੱਦਾਂ ਦਾ ਜੀਵਨ ਚਾਹੀਦਾ, ਕਿੱਦਾਂ ਦਾ ਰੱਬ ਨੇ ਮੈਨੂੰ ਜੀਵਨ ਦਿੱਤਾ ਹੈ, ਕੈਸੀ ਮੈਨੂੰ ਜ਼ਿੰਦਗੀ ਦਿੱਤੀ। ਉਹ ਜੀਵਨ ਦਾ ਕੋਈ ਦੋਸ਼ ਨਹੀਂ ਹੈ, ਇਹ ਜ਼ਿੰਦਗੀ ਤਾਂ ਖੇਤ ਦੀ ਤਰ੍ਹਾਂ ਹੈ, ਇਹ ਜੀਵਨ ਦਾ ਕੋਈ ਦੋਸ਼ ਨਹੀਂ ਹੈ। ਅਗਰ ਦੋਸ਼ ਹੈ ਤਾਂ ਤੁਹਾਡੇ ਅੰਦਰ ਇਹ ਜਿਹੜੇ ਤਿੰਨ ਕਿਸਾਨ ਹੈ ਨਾ, ਤੁਹਾਡਾ ਮਨ, ਇਹ ਤੁਹਾਡੀ ਵਾਣੀ, ਤੁਹਾਡੇ ਵਚਨ ਔਰ ਤੁਹਾਡੇ ਕਰਮ, ਇਹ ਤਿੰਨ ਕਿਸਾਨ ਜੋ ਤੁਹਾਡੇ ਅੰਦਰ ਕਰਮ ਕਰਦੇ ਹੈ, ਇਹ ਕੈਸਾ ਬੀਜ ਬੋਂਦੇ ਹੈ, ਜੈਸਾ ਬੀਜ ਬੋਂਦੇ ਹੈ ਤੁਹਾਡਾ ਜੀਵਨ ਵੈਸੇ ਹੀ ਰੰਗ ਵਿੱਚ ਰੰਗ ਜਾਂਦਾ ਹੈ। ਜ਼ਰਾ ਇਹ ਚੀਜ਼ ਨੂੰ ਸਮਝਣਾ, ਕਿਉਂਕਿ ਮਨ ਬਚਨ ਕਰਮ ਕਿਸਾਨ, ਪਾਪ ਪੁੰਨ ਦੋ ਬੀਜ ਹੈ, ਕਿਆ ਬੋਨਾ ਤੂੰ ਜਾਣ, ਕਿ ਇਹ ਪਾਪ ਔਰ ਪੁੰਨ ਇਹ ਦੋ ਬੀਜ ਹੈ। ਜਿੱਦਾਂ ਬੰਦਾ ਕਹਿੰਦਾ ਗੇਹੂੰ ਔਰ ਮੱਕੀ, ਇਹ ਦੋ ਬੀਜ ਹੈ, ਮੈਂ ਕਿਹੜਾ ਬੀਜਾਂ? ਉਹ ਕਿਸਾਨ ਨੇ ਸਾਨੂੰ ਪੁੱਛਿਆ, ਅਸੀਂ ਕਿਹਾ ਕਾਸ਼ ਬੰਦਾ ਆਪਣੇ ਜੀਵਨ ਬਾਰੇ ਵੀ ਇੱਦਾਂ ਪੁੱਛੇ ਕਿ ਮਾਲਕੋ ਕਿਹੜਾ ਬੀਜ ਜੀਵਨ 'ਚ ਬੋਈਏ ਤਾਂ ਕਿ ਸਾਡਾ ਜੀਵਨ ਖੁਸ਼ੀਆਂ ਦੀ ਫਸਲ ਦੇ ਨਾਲ
ਲਹਿਲਹਾ ਉੱਠੇ, ਸਾਡੇ ਜੀਵਨ 'ਚ ਖੁਸ਼ੀਆਂ ਦੀ ਫਸਲ ਚਾਰੋ ਤਰਫ ਖਿਲ ਜਾਵੇ, ਫੈਲ ਜਾਵੇ, ਖੁਸ਼ੀਆਂ ਦੀ ਉਹ ਖੁਸ਼ਬੂ ਸਾਡੇ ਜੀਵਨ 'ਚੋਂ ਉੱਠੇ ਕਿ ਜਿੱਧਰ ਵੀ ਗੁਜ਼ਰੀਏ ਦੁਨੀਆ ਦੇਖਦੀ ਰਹਿ ਜਾਵੇ। ਹੋ ਸਕਦਾ ਇਹ ਅਗਰ ਤੁਸੀਂ ਅੱਛਾ ਬੀਜ ਬੋਵੋ, ਕਿਉਂਕਿ ਦੋ ਹੀ ਬੀਜ ਹੈ ਤੁਹਾਡੇ ਕੋਲ, ਇੱਕ ਪਾਪ ਦਾ ਇੱਕ ਪੁੰਨ ਦਾ। ਹੁਣ ਇਹ ਮਨ, ਬਚਨ, ਕਰਮ, ਇਹ ਤਿੰਨੇ ਹੀ ਚੀਜ਼ਾਂ, ਪਾਪ ਦੇ ਬੀਜ ਵੀ ਬੋ ਸਕਦੀਆਂ ਹੈ ਅਤੇ ਇਹ ਤਿੰਨੇ ਹੀ ਪੁੰਨ ਦੇ ਬੀਜ ਵੀ ਬੋ ਸਕਦੀਆਂ ਹੈ, ਕਿਉਂਕਿ ਤੁਹਾਡਾ ਮਨ ਹੈ। ਤੁਸੀਂ ਮਨ ਨੂੰ ਕਿੱਧਰ ਲਾਉਂਦੇ ਹੋ? ਇਹ ਮਨ ਨੂੰ ਤੁਸੀਂ ਸਤਿਗੁਰੂ ਵਾਲੇ ਪਾਸੇ ਲਾਉਂਦੇ ਹੋ, ਸੇਵਾ ਵਾਲੇ ਪਾਸੇ ਲਾਉਂਦੇ ਹੋ, ਸਿਮਰਨ ਵਾਲੇ ਪਾਸੇ ਲਾਉਂਦੇ ਹੋ, ਜਾਂ ਇਹ ਮਨ ਨੂੰ ਤੁਸੀਂ ਵਿਸ਼ਿਆਂ 'ਚ ਲਾਉਂਦੇ ਹੋ, ਵਿਕਾਰਾਂ 'ਚ ਲਾਉਂਦੇ ਹੋ, ਬੁਰਾਈਆਂ 'ਚ ਲਾਉਂਦੇ ਹੋ, ਕਿੱਧਰ ਆਪਣੇ ਮਨ ਨੂੰ ਤੁਸੀਂ ਲਾਉਂਦੇ ਹੋ? ਹੁਣ ਜਿੱਧਰ ਇਹ ਮਨ ਲੱਗੇਗਾ, ਸਮਝ ਲਓ ਇਹ ਮਨ ਉਹੀ ਬੀਜ ਇਹ ਜੀਵਨ 'ਚ ਬੋ ਰਿਹਾ, ਕਿਉਂਕਿ ਜਿੱਥੇ ਤੇਰੀ ਨਜ਼ਰ ਜਾਏਗੀ, ਜਿੱਥੇ ਤੇਰੀ ਸੁਰਤੀ ਜਾਏਗੀ। ਜ਼ਰਾ ਧਿਆਨ ਦੇਣਾ, ਕਹਿੰਦੇ ਹੈ ਇੱਕ ਸ਼ਬਦ ਅੰਦਰ ਸੰਤ ਦਾਦੂ ਨੇ ਕਿਹਾ ਹੈ ਕਿ ਜਿੱਥੇ ਤੇਰੀ ਨਜ਼ਰ ਜਾਂਦੀ ਹੈ ਉੱਧਰ ਹੀ ਤੇਰਾ ਮਨ ਜਾਂਦਾ ਹੈ, ਔਰ ਜਿੱਧਰ ਤੇਰਾ ਮਨ ਜਾਂਦਾ ਫਿਰ ਉੱਧਰ ਹੀ ਤੇਰੀ ਆਤਮਾ ਚਲੀ ਜਾਂਦੀ ਹੈ। ਇਸ ਲਈ ਐ ਪਿਆਰਿਆ, ਤੂੰ ਇਹ ਸੋਚ ਕੇ ਆਪਣੀ ਸੁਰਤੀ, ਆਪਣੀ ਨਜ਼ਰ ਮੈਂ ਕਿੱਧਰ ਲਗਾਉਣੀ ਹੈ? ਜਹਾਂ ਨੈਣ ਤਹਾਂ ਮਨ ਗਿਆ, ਮਨ ਤਹਾਂ ਆਤਮਾ ਜਾਏ, ਦਾਦੂ ਸਿਮਰਨ ਦਰਦੂ ਦਰਸ਼ਨ ਗੁਰੂ ਕਾ ਕੀਜੇ ਬ੍ਰਹਮ ਸਮਾਏ। ਇਸ ਲਈ ਸੰਤ ਦਾਦੂ ਨੇ ਆਪਣੀ ਬਾਣੀ 'ਚ ਕਿਹਾ ਕਿ ਜਹਾਂ ਨੈਣ ਤਹਾਂ ਮਨ ਗਿਆ। ਇਸ ਲਈ ਇਹ ਸ਼ਬਦ ਨੂੰ ਵੀ ਥੋੜ੍ਹਾ ਸਮਝ ਲੈਣਾ ਕਿ ਤੁਸੀਂ ਕਿਸੇ ਚੀਜ਼ ਨੂੰ ਦੇਖਦੇ ਹੋ, ਤੁਹਾਡਾ ਮਨ ਉੱਧਰ ਚਲਾ ਜਾਂਦਾ ਹੈ ਕਿ ਹੈ ਆਹ ਚੀਜ਼ ਬੜੀ ਅੱਛੀ ਹੈ, ਮੈਨੂੰ ਇਹ ਚਾਹੀਦੀ ਹੈ, ਮੈਨੂੰ ਇਹ ਚਾਹੀਦੀ ਹੈ। ਤੁਸੀਂ ਦੇਖਦੇ ਹੋ ਫਿਰ ਹੀ ਅੰਦਰ ਡਿਮਾਂਡ ਉੱਠਦੀ ਹੈ, ਅਗਰ ਤੁਸੀਂ ਦੇਖੋ ਹੀ ਨਾ ਤਾਂ ਤੁਹਾਡੇ ਅੰਦਰ ਡਿਮਾਂਡ ਵੀ ਨਹੀਂ ਉੱਠੇਗੀ। ਫਰਜ਼ ਕਰੋ ਇੱਕ ਦੁਕਾਨ 'ਤੇ ਕੱਪੜਾ ਪਿਆ ਹੈ, ਤੁਸੀਂ ਦੇਖੋ ਹੀ ਨਾ ਤਾਂ ਮਨ 'ਚ ਲੈਣ ਦਾ ਖਿਆਲ ਵੀ ਨਹੀਂ ਆਏਗਾ, ਦੇਖਾਂਗੇ ਖਿਆਲ ਪੈਦਾ ਹੋਏਗਾ। ਤਾਂ ਹੀ ਤਾਂ ਕਿਤੇ ਵੀ ਕੋਈ ਨਵੀਂ ਚੀਜ਼ ਆਉਂਦੀ ਹੈ ਪਹਿਲਾਂ ਦਿਖਾਈ ਜਾਂਦੀ ਹੈ, ਉਹ ਕਹਿੰਦੇ ਪੋਸਟਰਾਂ ਦੇ ਜ਼ਰੀਏ, ਐਡਾਂ ਦੇ ਜ਼ਰੀਏ, ਟੀਵੀ ਦੇ ਵਿੱਚ ਇਸ਼ਤਿਹਾਰਾਂ ਦੇ ਜ਼ਰੀਏ ਸਾਰਿਆਂ ਨੂੰ ਦਿਖਾਓ, ਕਿਉਂਕਿ ਲੱਖ ਬੰਦਾ ਦੇਖੇਗਾ ਤਾਂ 100 ਤਾਂ ਲਏਗਾ ਹੀ, ਔਰ ਜੇ ਕਿਸੇ ਨੂੰ ਪਤਾ ਹੀ ਨਾ ਹੋਵੇਗਾ, ਕੋਈ ਦੇਖੇਗਾ ਹੀ ਨਹੀਂ, ਤਾਂ ਬੰਦਾ ਲਏਗਾ ਕਿੱਦਾਂ? ਇਸ ਲਈ ਜਹਾਂ ਨੈਣ ਤਹਾਂ ਮਨ ਗਿਆ, ਜਿੱਧਰ ਸਾਡੇ ਨੈਣ ਜਾਂਦੇ ਆ, ਸਾਡੀ ਨਜ਼ਰ ਜਾਂਦੀ ਹੈ, ਸਾਡਾ ਮਨ ਵੀ ਉੱਧਰ ਜਾਂਦਾ ਹੈ। ਇਸੇ ਲਈ ਤਾਂ ਇਹ ਸੰਸਾਰ ਨਾਲ 70% ਸਾਡੀਆਂ ਨਜ਼ਰਾਂ ਸਾਨੂੰ ਜੋੜਦੀਆਂ ਹੈ, ਬਾਕੀ ਜਿਹੜਾ 30% ਹੈ ਉਹ ਸਾਡੇ ਕੰਨ ਹੈ, ਸਾਡਾ ਨੱਕ ਹੈ, ਸਾਡੀ ਜ਼ੁਬਾਨ, ਉਹ 30%, 70% ਸਾਡੀਆਂ ਅੱਖਾਂ ਸਾਨੂੰ ਇਹ ਸੰਸਾਰ ਨਾਲ ਜੋੜਦੀਆਂ ਹੈ। ਇਸ ਲਈ ਜਹਾਂ ਨੈਣ ਤਹਾਂ ਮਨ ਗਿਆ, ਮਨ ਤਹਾਂ ਆਤਮਾ ਜਾਏ, ਕਿ ਜਦੋਂ ਇਹ ਅੱਖਾਂ ਦੁਨੀਆ ਵਾਲੇ ਪਾਸੇ ਜਾਣਗੀਆਂ ਤਾਂ ਇਹ ਮਨ ਉੱਧਰ ਜਾਏਗਾ ਕਿ ਮੈਨੂੰ ਇਹ ਦੁਨੀਆ ਚਾਹੀਦੀ ਹੈ, ਮੈਨੂੰ ਇਹ ਸੰਸਾਰ ਦਾ ਪਦਾਰਥ ਚਾਹੀਦਾ, ਮੈਨੂੰ ਆ ਵਸਤੂ ਚਾਹੀਦੀ ਹੈ। ਫਿਰ ਜਦੋਂ ਉਹਨੂੰ ਲੈਣ ਵਾਸਤੇ ਮਨ ਪਾਪ ਕਰਦਾ ਹੈ, ਬੁਰਾਈਆਂ ਕਰਦਾ ਹੈ, ਤਾਂ ਫਿਰ ਕਹਿੰਦੇ ਉਹ ਮਨ ਦੇ ਕਰਮਾਂ ਨੂੰ, ਜੋ ਹੈ ਮਨ ਨੇ ਕੀਤੇ ਹੋਏ, ਉਹ ਆਤਮਾ ਨੂੰ ਭੋਗਣਾ ਪੈਂਦਾ ਹੈ। ਫਿਰ ਕਹਿੰਦੇ ਆਤਮਾ ਵੀ ਉਸੇ ਰਸਤੇ ਚਲੀ ਜਾਂਦੀ ਹੈ। ਤਾਂ ਹੀ ਤਾਂ ਕਹਿੰਦੇ ਪਾਪ ਕਰਨ ਵਾਲਾ 84 ਦੇ ਚੱਕਰ 'ਚ ਆ ਜਾਂਦਾ ਹੈ, ਤਾਂ ਸਿਮਰਨ ਕਰਨ ਵਾਲਾ 84 ਤੋਂ ਪਾਰ ਹੋ ਜਾਂਦਾ ਹੈ। ਹੁਣ 84 ਦੇ ਚੱਕਰ 'ਚ ਕੌਣ ਆਉਂਦਾ ਹੈ? ਮਨ ਨਹੀਂ ਆਉਂਦਾ, ਇਹ ਆਤਮਾ ਆਉਂਦੀ ਹੈ। ਇਸ ਲਈ ਦਾਦੂ ਦਰਸ਼ਨ ਸੰਤ ਕਾ ਕੀਜੇ ਬ੍ਰਹਮ ਸਮਾਏ। ਉਹ ਕਹਿੰਦੇ ਜੇ ਤੂੰ ਇਹਨਾਂ ਅੱਖਾਂ ਨਾਲ ਸੰਤਾਂ ਦਾ ਦਰਸ਼ਨ ਕਰੇਗਾ, ਸੰਤਾਂ ਨੂੰ ਦੇਖੇਗਾ, ਤਾਂ ਤੇਰਾ ਮਨ ਵੀ ਸੰਤਾਂ ਦੀ ਤਰਫ ਜਾਏਗਾ। ਜੇ ਤੂੰ ਸੱਤ ਨੂੰ ਦੇਖੇਗਾ ਤਾਂ ਤੇਰਾ ਧਿਆਨ ਵੀ ਸੱਤ ਦੀ ਤਰਫ ਜਾਏਗਾ। ਜੇ ਤੂੰ ਗੁਰੂਆਂ ਰਹਿਬਰਾਂ ਦੀ ਸ਼ਰਨ ਵਿੱਚ ਬੈਠੇਗਾ ਤੇਰਾ ਧਿਆਨ ਵੀ ਉੱਧਰ ਜਾਏਗਾ। ਇਸ ਲਈ ਜਦੋਂ ਤੇਰਾ ਧਿਆਨ ਸੰਤਾਂ ਦੀ ਤਰਫ ਜਾਏਗਾ ਤਾਂ ਤੇਰੀ ਆਤਮਾ ਵੀ ਉੱਧਰ ਨੂੰ ਚਲੇਗੀ। ਔਰ ਜਿਹੜਾ ਸਤਿਗੁਰ ਦੇ ਨਾਲ ਜੁੜ ਗਿਆ, ਸੰਤਾਂ ਦੇ ਨਾਲ ਜੁੜ ਗਿਆ, ਦਾਦੂ ਦਰਸ਼ਨ ਸੰਤ ਕਾ ਕੀਜੇ ਬ੍ਰਹਮ ਸਮਾਏ, ਤਾਂ ਉਹੀ ਫਿਰ ਬ੍ਰਹਮ ਤੱਕ ਪਹੁੰਚਦਾ ਹੈ। ਇਸ ਲਈ ਮਨ, ਵਚਨ, ਕਰਮ ਇਹ ਤਿੰਨ ਕਿਸਾਨ ਹੈ ਜੋ ਅੱਛਾ ਵੀ ਕਰ ਸਕਦੇ ਹੈ, ਮਾੜਾ ਵੀ ਕਰ ਸਕਦੇ ਹੈ। ਕਿਉਂਕਿ ਵਚਨ ਜੋ ਤੁਸੀਂ ਬੋਲਦੇ ਹੋ, ਜੋ ਤੁਸੀਂ ਬੋਲਦੇ ਹੋ, ਤੁਸੀਂ ਅੱਛਾ ਵੀ ਬੋਲ ਸਕਦੇ ਹੋ ਔਰ ਤੁਸੀਂ ਬੁਰਾ ਵੀ ਬੋਲ ਸਕਦੇ ਹੋ। ਬੁਰਾ ਬੋਲਿਆ, ਬੁਰਾਈ ਕੀਤੀ, ਸਮਝ ਲਓ ਤੁਸੀਂ ਬੁਰਾ ਬੀਜ ਇਹ ਜੀਵਨ ਦੀ ਖੇਤੀ 'ਚ ਬੋ ਰਹੇ ਹੋ, ਇਹ ਤੁਹਾਡੇ ਵਚਨਾਂ ਰੂਪੀ ਕਿਸਾਨ ਬੁਰਾ ਬੀਜ ਬੋ ਰਹੇ ਹੈ। ਔਰ ਜੇ ਤੁਸੀਂ ਇਹ ਜ਼ੁਬਾਨ ਦੇ ਨਾਲ ਅੱਛਾ ਬੋਲਿਆ, ਸਿਮਰਨ ਕੀਤਾ, ਕਿਸੇ ਨੂੰ ਦੁਆ ਦਿੱਤੀ, ਕਿਸੇ ਵਾਸਤੇ ਚੰਗੇ ਬੋਲ ਬੋਲੇ, ਤਾਂ ਉਹ ਤੁਹਾਡੀ ਨੇਕੀ ਹੈ। ਉਹ ਤੁਸੀਂ ਨੇਕ ਬੀਜ ਆਪਣੇ ਜੀਵਨ ਦੀ ਖੇਤੀ 'ਚ ਬੋ ਰਹੇ ਹੋ, ਜਿਹਦਾ ਫਲ ਤੁਹਾਨੂੰ ਮਿਲ ਕੇ ਰਹਿਣਾ ਹੈ। ਔਰ ਜਿਸ ਵੇਲੇ, ਜ਼ਰਾ ਹੁਣ ਧਿਆਨ ਦੇਣਾ, ਮਨ, ਬਚਨ ਔਰ ਤੀਸਰੀ ਗੱਲ ਆ ਗਈ ਕਰਮ ਦੀ,
ਔਰ ਜਿਸ ਵੇਲੇ ਕਰਮ ਵੀ ਇਨਸਾਨ ਦੇ ਅੱਛੇ ਹੋ ਜਾਂਦੇ ਹੈ, ਕਿਉਂਕਿ ਗੱਲ ਤਾਂ ਸਾਰੀ ਕਰਮਾਂ ਦੀ ਹੈ। ਇਸ ਵੇਲੇ ਤੁਸੀਂ ਸਤਸੰਗ 'ਚ ਬੈਠੇ ਹੋ, ਇੱਕ ਕਰਮ ਹੈ, ਇਹ ਅੱਛਾ ਕਰਮ ਕਰ ਰਹੇ ਹੋ ਕਿ ਇਹ ਸਤਸੰਗ 'ਚ ਬੈਠ ਕੇ ਅਸੀਂ ਉਸ ਪਰਮਾਤਮਾ ਨਾਲ, ਉਸ ਮਾਲਿਕ ਦੇ ਨਾਲ ਜੁੜ ਰਹੇ ਹਾਂ। ਮਾਲਕ ਜੀ ਦੇ ਇਸ ਹਫ਼ਤੇ ਹੋਣ ਵਾਲੇ ਪ੍ਰੋਗਰਾਮਾਂ ਦਾ ਵੇਰਵਾ 9 ਮਾਰਚ ਦਿਨ ਸ਼ੁੱਕਰਵਾਰ ਚਰਨ ਪ੍ਰਵੇਸ਼ ਦੁਪਹਿਰ 12 ਵਜੇ ਪਿੰਡ ਚੱਕਫਾਲਾ ਵਾਇਆ ਘੋਗਰਾ ਜ਼ਿਲ੍ਹਾ ਹੁਸ਼ਿਆਰਪੁਰ ਅਤੇ ਚਰਨ ਪ੍ਰਵੇਸ਼ ਦੁਪਹਿਰ 3 ਵਜੇ ਪਿੰਡ ਖੁਸਰੋਪੁਰ ਨਜ਼ਦੀਕ ਜਲੰਧਰ ਕੈਂਟ ਜ਼ਿਲ੍ਹਾ ਜਲੰਧਰ। 10 ਮਾਰਚ ਦਿਨ ਸ਼ਨੀਵਾਰ ਸਰਬ ਸਾਂਝਾ ਸਤਸੰਗ ਦੁਪਹਿਰ 12 ਵਜੇ ਪਿੰਡ ਸੜੋਆ ਗੜ੍ਹ ਸ਼ੰਕਰ ਤੋਂ ਅਨੰਦਪੁਰ ਸਾਹਿਬ ਰੋਡ ਜ਼ਿਲ੍ਹਾ ਨਵਾਂਸ਼ਹਿਰ। 11 ਮਾਰਚ ਦਿਨ ਐਤਵਾਰ ਸਰਬ ਸਾਂਝਾ ਸਤਸੰਗ ਦੁਪਹਿਰ 12 ਵਜੇ ਪਿੰਡ ਟੱਕਾ ਸੰਸਾਲਾ ਨਗਰ ਨਜ਼ਦੀਕ ਡੇਰਾ ਬਾਬਾ ਰੁਦਰੂ ਜ਼ਿਲ੍ਹਾ ਊਨਾ ਹਿਮਾਚਲ ਪ੍ਰਦੇਸ਼। 13 ਮਾਰਚ ਦਿਨ ਮੰਗਲਵਾਰ ਚਰਨ ਪ੍ਰਵੇਸ਼ ਦੁਪਹਿਰ 12 ਵਜੇ ਪਿੰਡ ਸ਼ੇਰਗੜ੍ਹ ਚੰਡੀਗੜ੍ਹ ਰੋਡ ਜ਼ਿਲ੍ਹਾ ਹੁਸ਼ਿਆਰਪੁਰ ਅਤੇ ਚਰਨ ਪ੍ਰਵੇਸ਼ ਦੁਪਹਿਰ 2:30 ਵਜੇ ਪਿੰਡ ਹਰੀਪੁਰ ਨਜ਼ਦੀਕ ਆਦਮਪੁਰ ਜ਼ਿਲ੍ਹਾ ਜਲੰਧਰ। 15 ਮਾਰਚ ਦਿਨ ਵੀਰਵਾਰ ਸਤਸੰਗ ਦੁਪਹਿਰ 12 ਵਜੇ ਸਰਬ ਸਾਂਝਾ ਦਰਬਾਰ ਕਾਂਟੀਆਂ ਸ਼ਰੀਫ ਜ਼ਿਲ੍ਹਾ ਹੁਸ਼ਿਆਰਪੁਰ। 17 ਮਾਰਚ ਦਿਨ ਸ਼ਨੀਵਾਰ ਵਸਲੇ ਖੁਦਾ ਦਾ ਦਿਨ ਬੀਬੀ ਹਜ਼ੂਰ ਜੀ, ਸਤਸੰਗ ਦੁਪਹਿਰ 12 ਵਜੇ ਸਰਬ ਸਾਂਝਾ ਦਰਬਾਰ ਕਾਂਟੀਆਂ ਸ਼ਰੀਫ ਜ਼ਿਲ੍ਹਾ ਹੁਸ਼ਿਆਰਪੁਰ। ਵਧੇਰੇ ਜਾਣਕਾਰੀ ਲਈ ਸੰਪਰਕ ਕਰੋ ਮੋਬਾਈਲ 9496392470 9436080000 9436288922। ਜੈ ਮਾਲਕਾਂ ਦੀ। ਹਜ਼ੂਰ ਗੌਸੇ ਆਜ਼ਮ ਪੀਰਾਂ ਨੇ ਪੀਰ ਜੀ ਦਾ 1941 ਮਹਾਨ ਪ੍ਰਕਾਸ਼ ਉਤਸਵ ਸਾਲਾਨਾ 11ਵੀਂ ਮਿਤੀ 1 ਅਪ੍ਰੈਲ ਦੇ ਐਤਵਾਰ ਨੂੰ ਮਾਲਿਕ ਸਾਹਿਬ ਜੋਤ ਜੀ ਦੀ ਰਹਿਨੁਮਾਈ ਹੇਠ ਬੜੀ ਸ਼ਰਧਾ ਅਤੇ ਚਾਵਾਂ ਨਾਲ ਹਰ ਸਾਲ ਦੀ ਤਰ੍ਹਾਂ ਸਰਬ ਸਾਂਝਾ ਦਰਬਾਰ ਹਜ਼ਰਤ ਗੌਸੇ ਆਜ਼ਮ ਪੀਰਾਂ ਨੇ ਪੀਰ ਕੰਟੀਆਂ ਸ਼ਰੀਫ ਵਿਖੇ ਮਨਾਇਆ ਜਾ ਰਿਹਾ ਹੈ। ਸਾਰੇ ਸਤਸੰਗ ਪ੍ਰੇਮੀਆਂ ਅਤੇ ਪ੍ਰਭੂ ਭਗਤਾਂ ਨੂੰ ਹਾਰਦਿਕ ਸੱਦਾ ਦਿੱਤਾ ਜਾਂਦਾ ਹੈ ਕਿ ਸਮੂਹ ਪਰਿਵਾਰ ਸਮੇਤ ਪਹੁੰਚ ਕੇ ਰੂਹਾਨੀ ਵਾਤਾਵਰਣ ਦਾ ਆਨੰਦ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਓ ਜੀ। 31 ਮਾਰਚ ਦਿਨ ਸ਼ਨੀਵਾਰ ਸਵੇਰੇ 11 ਵਜੇ ਵਿਸ਼ਾਲ ਸ਼ੋਭਾ ਯਾਤਰਾ ਹੁਸ਼ਿਆਰਪੁਰ ਤੋਂ ਸਰਬ ਸਾਂਝਾ ਦਰਬਾਰ ਕੰਟੀਆਂ ਸ਼ਰੀਫ, ਮਹਿਫਲੇ ਸੁਫੀਆਨਾ ਸ਼ਾਮ 7 ਵਜੇ। 1 ਅਪ੍ਰੈਲ ਦਿਨ ਐਤਵਾਰ ਰਸਮੇ ਚਾਦਰ ਸਵੇਰੇ 10 ਵਜੇ, ਮਹਿਫਲੇ ਸੁਫੀਆਨਾ ਸਵੇਰੇ 11 ਵਜੇ, ਰੂਹਾਨੀ ਸਤਸੰਗ ਸਵੇਰੇ 12 ਵਜੇ।